साजन लोको प्रेजेंट। मैं कन्या नु मारन ते जो लोग कन्या नु मारदे सन इथो ही प्रसंग अज दा कंटा पेश करना। ध्यान लेके श्रवण करो। यो है इथो लोपो तो तीक को एक पिंड है, उदा नाम है बडरुखा। बडरुखा पिंड च वालिया जीन दे घर एक लड़की पैदा हुई नी। कहिंदे जिहड़े बडरुखा दे लोग सी ना, ओह दरबार सरदार प्यारा सिंह जी होणी लित्रा वाले। मैं पहला भी बेनती करी है, 35 साल हो गए सानू हर साल लित्रा जांदे नूं, 35 वर्ष तो। बहुत ही वड्डा सत्संग जी सन्मान बख्शे पिंड लित्र ने रायकोट कोलों दरबार। सुनियो, जिहड़े बडरुखा पिंड दे लोग सी ना, ओह कहिंदे कन्या ना रखियो करे। कहिंदे क्यों? कहिंदे कन्या रखांगे विहाउणी पऊगी, फिर कोई जमाई बन के घरे बैठूगा। ओह वालिया जीन सरदार दे घर लड़की पैदा हो, ओह कहिंदे खत्म कर दिओ, एक मेरे वर्गा पापी आया। ओह कहिंदा इउं करो, जे आपां गल च बूठा दे के कन्या नूं घात कीता ना मारी, संस्कार करना पो ना, इहदा संस्कार करना पवे ना मारनी पवे, खत्म मैं कर देना। ਉਹ ਕਹਿੰਦੇ ਕਿਵੇਂ? ਉਹ ਕਹਿੰਦਾ ਇਹਨੂੰ ਘੜੇ ਚ ਪਾ ਦਿਓ। ਘੜੇ ਚ ਪਾ ਕੇ ਆਪਾਂ ਪਾਣੀ ਦਾ ਘੜਾ ਖੇਤ ਲੈ ਕੇ ਜਾਂਦੇ ਹਾਂ, ਲੋਕ ਆਖਣਗੇ ਪਾਣੀ ਚੱਕੀ ਜਾਂਦਾ। ਮੈਂ ਇਹ ਘੜਾ ਜਾ ਕੇ ਧਰਤੀ ਚ ਆਪਣੇ ਖੇਤ ਦੱਬ ਦੂੰਗਾ, ਗੱਲ ਮੁੱਕਦੀ। ਉਹ ਸਜਾਈ ਬਾਲ ਕੀ ਘੜੇ ਚ ਪਾ ਲਈ, ਇਤਿਹਾਸਕ ਗੱਲ ਹੈ। ਉਹ ਕੰਨਿਆ ਘੜੇ ਚ ਪਾ ਕੇ ਉਹ ਪਾਪੀ ਪੁਰਸ਼ ਚੱਕ ਕੇ ਖੇਤ ਦੱਬਿਆ। ਬਾਬਾ ਗੁੱਦੜ ਜੀ ਪ੍ਰੇਮ ਗਿਆਨੀ ਸਨ, ਭਾਈ ਰੂਪ ਚੰਦ ਦੇ ਪੋਤਰੇ। ਭਾਈ ਰੂਪ ਚੰਦ ਕੌਣ ਸੀ ਜੀ? ਇਹ ਭਾਈ ਰੂਪਾ ਪਿੰਡ ਬਣਿਆ, ਭਾਈ ਰੂਪਾ ਭਾਈ ਰੂਪ ਚੰਦ ਦੇ ਨਾਮ ਤੇ ਹੈ। ਭਾਈ ਕੀ ਸਮਾਧ, ਭਾਈ ਰੂਪ ਚੰਦ ਦੀ ਸਮਾਧ ਹੈ, ਉਹਨੂੰ ਤਾਂ ਭਾਈ ਕੀ ਸਮਾਧ ਕਹਿੰਦੇ ਆ। ਭਾਈ ਕਿਹਨਾਂ ਬਾਗੜੀਆਂ ਨਾਭੇ ਕੋਲੇ ਇਹਦੇ ਪੁੱਤਰ ਦੇ ਬਣੀਆਂ। ਭਾਈ ਕਰਮ ਚੰਦ ਤੇ ਭਾਈ ਧਰਮ ਚੰਦ ਦਸਵੇਂ ਪਾਤਸ਼ਾਹ ਭਾਈ ਰੂਪ ਚੰਦ ਦੇ ਬੇਟੇ ਹਜ਼ੂਰ ਸਾਹਿਬ ਤੱਕ ਗਏ ਸੀ। ਸੁਣਿਓ, ਉਹ ਬ੍ਰਹਮ ਗਿਆਨੀ ਬਾਬਾ ਗੁੱਦੜ ਜੀ ਤੁਰੇ ਆਉਂਦੇ ਹੈ। ਉਹ ਕੰਨਿਆ ਨੱਪਣ ਵਾਲੇ ਕਹਿੰਦੇ, ਮਹਾਰਾਜ ਸਾਡੇ ਘਰੇ ਭੋਜਨ ਛਕੋ। ਉਹ ਬ੍ਰਹਮ ਗਿਆਨੀ ਸੀ। ਮਹਾਰਾਜ ਲਿਖਿਆ, ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ। ਕਹਿੰਦੇ ਪੂਰੇ ਗੁਰ ਦੀ ਵਡਿਆਈ ਜਦੋਂ ਮਨੋ ਕਰਦਾ ਕੀਮਤ ਕੋਈ। ਸੁਣਿਓ, ਉਹ ਕਹਿੰਦੇ ਭੋਜਨ ਛਕੋ। ਉਹ ਮਹਾਤਮਾ ਕਹਿੰਦੇ, ਉਹ ਸੀ ਸਵਾਮੀ ਮਿਰਤ ਸਿੰਘ ਜੀ ਵਰਗੇ, ਸਵਾਮੀ ਦਰਬਾਰਾ ਸਿੰਘ ਜੀ ਵਰਗੇ, ਸਵਾਮੀ ਜੋਰਾ ਸਿੰਘ ਜੀ ਵਰਗੇ, ਸਵਾਮੀ ਜਗੀਰ ਸਿੰਘ ਜੀ ਵਰਗੇ ਬ੍ਰਹਮ ਗਿਆਨੀ ਸਨ ਬਾਬਾ ਗੁੱਦੜ ਜੀ। ਉਹ ਕਹਿੰਦੇ, ਉਹ ਤੁਹਾਡੇ ਘਰੋਂ ਕੀ ਚੱਕਣਾ, ਪਾਪੀ ਦਾ ਭੋਜਨ ਨਹੀਂ ਛੱਡਣਾ ਚਾਹੀਦਾ। ਪੰਜਾਬੀ ਦੀ ਕਹਾਵਤ ਹੈ, ਜੈਸਾ ਖਾਵਾ ਅੰਨ ਤੈਸਾ ਹੋਵੇ ਮਨ। ਤੁਸੀਂ ਕੰਨਿਆ ਨੱਪਤੀ, ਉਹ ਪੁਰਸ਼ਾਂ ਨੇ ਚਰਨ ਫੜਦੇ ਪਰਿਵਾਰ ਨੇ, ਮਹਾਰਾਜ ਬਖਸ਼ ਦਿਓ ਅਸੀਂ ਨੱਪ ਬੈਠੇ। ਉਹ ਬ੍ਰਹਮ ਗਿਆਨੀ ਕਹਿੰਦੇ, ਐਂ ਕਰੋ, ਜਾਓ ਘੜਾ ਪੱਟ ਕੇ ਦੇਖੋ, ਜੇ ਤਾਂ ਲੜਕੀ ਹੋਈ ਜਾਊਗੀ ਫਿਰ ਤਾਂ ਬਖਸ਼ੇ ਜਾਓਗੇ, ਨਹੀਂ ਬ੍ਰਹਮ ਹੱਤਿਆ ਲੱਗ ਗਈ ਸਾਰੀ ਸੰਗਤ ਕਹੋ ਸਤਨਾ। ਰਿਣ ਹੱਤਿਆ ਕੰਨਿਆ ਹੱਤਿਆ ਵਿਸ਼ਵਾਸ ਘਾਤ ਹਤਕਾਏ, ਗੁਰੂ ਨਾਨਕ ਸਾਹਿਬ ਲਿਖਿਆ। ਉਹ ਕਹਿੰਦੇ ਖੱਟ ਹੱਤਿਆ ਕੇ ਤੁਲਾ, ਜੇ ਗੁਰ ਤੋਂ ਸਿੱਖ ਬੇਮੁੱਖ ਹੋ ਜਾਏ। 6 ਹੱਤਿਆ ਸ਼ਾਸਤ ਨੇ ਗਈਆਂ ਗੁਰੂ ਨਾਨਕ ਸਾਹਿਬ ਦੇ। ਉਹ ਕਹਿੰਦੇ ਕਿਹੜੀਆਂ? ਕਹਿੰਦੇ ਰਿਣ ਹੱਤਿਆ, ਕਰਜ਼ਾ ਲੈ ਲਿਆ ਕਿਸੇ ਤੋਂ ਮੈਨੂੰ ਮੋੜਨਾ ਪਊ, ਉਹਨੂੰ ਘਾਤ ਕਰਤਾ, ਇਹ ਵੀ ਰਿਣ ਹੱਤਿਆ। ਕੰਨਿਆ ਹੱਤਿਆ, ਬ੍ਰਾਹਮਣ ਗਊ ਬ੍ਰਾਹਮਣ ਮਾਰੀਆ ਗੋਸਰ ਹੱਥ ਕਰਾਏ, ਗਊ ਹੱਤਿਆ, ਬ੍ਰਾਹਮਣ ਹੱਤਿਆ, ਸੰਤ ਹੱਤਿਆ, ਇਹ 6 ਹੱਤਿਆ। ਮਹਾਰਾਜ ਕਹਿੰਦੇ ਖੱਟ ਹੱਤਿਆ ਕੇ ਤੁਲ ਹੈ, ਜੇ ਗੁਰ ਤੋਂ ਸਿੱਖ ਬੇਮੁੱਖ ਹੋ ਜਾਏ। ਧਿਆਨ ਦੇ ਕੇ ਸੁਣਿਓ, ਹੁਣ ਬੇਮੁੱਖ ਹੋ ਗਏ, ਜਾ ਕੇ ਦੇਖਿਆ ਘੜਾ ਪੱਟਿਆ ਤਾਂ ਲੜਕੀ ਜਾਂਦੀ ਹੈ, ਅੰਗੂਠਾ ਚੁੰਘ ਰਹੀ। ਮਹਾਰਾਜ ਕੰਨਿਆ ਜਾਂਦੀ ਹੈ, ਉਹ ਭਾਈ ਗੁੱਦੜ ਜੀ ਨੇ ਲੜਕੀ ਚੱਕ ਲਈ।
वो कहंदे आ ओ पापियो चलो बख्शे जाओगे कन्या ही बख्शू थानू। वो कन्या जिस माता ने जन्मी सी ना ओदियां ताहां निकल गईयां कि मेरी सुंदर कन्या पापिया ने धरती के नपती उन्हें चरण फड़। वो कहंदी स्वामी जी ये जो परिवार है ना जो मेरा सहुरे घर है ये रब दा तकिया परिवार है ये लड़की नूं रहने नहीं दिंदे। महाराज लड़किया नाम रख जो तुसीं बाबा गुजर जी कहंदे ऐं करो जे मैथों ही नाम रखवाना ना ये लड़की दा नाम राज कौर रख दो इहदे पेटों पंजाब दा राजा पैदा हो। वो लड़की रुखां पिंड तां संगरूर कोले आ ना उथों व्याही कित्थे गई कुजला वाले पिंड किहनूं महासुर। वो लड़की राजपुर के पेटों महाराजा रणजीत सिंह पैदा हो। सारी संगत कहो सतनाम श्री वाह। राजा रणजीत सिंह ने राज करता कायम सिख राज कायम हो गया। अंग्रेजा ने ते गदारा ने शाह मुहम्मद एक कवि होया है वो कहता जंग हिंद पंजाब का होन लगा दोवे पातशाही फौजा पारियां ने अज होवे सरकार तां मुल पावे जिहड़ी खालसे ने तेगा मारिया ने शाह मुहम्मद एक सरकार बाजे उपर फौजा जित के अंत नूं हार। राजा रणजीत सिंह ते शाम सिंह टारी सी कौंकियां दा हरी सिंह नलुआ फूला सिंह अकाली कांगड़े ते जम्मू तक सिख राज करता कायम खैबर दे दर्रे और दरानी जबराओं के किले तो लाके जम्मू तक राज सिखा का कायम करता। नजर लग 1839 महाराजा रणजीत सिंह का अंत होया। ध्यान सिंह डोगरे महाराजा रणजीत सिंह कहता आपके वजीर कहता वे डोगरे तू मेरा भेती वजीर है कि कलगीधर पातशाह के पंथ का राज ना गुआ। उन्हें आपके पुत की बांह फड़ के खड़क सिंह की बांह ध्यान सिंह डोगरे के हाथ फड़ा दी। ध्यान सिंह डोगरा बेईमान हो गया। उन्हें सोचा मना भी महाराज के पुत खड़क सिंह की पता राज करना मैं आपके पुत राजा भुले खड़क सिंह को हाथ फड़ता। खड़क सिंह का पुत्र सी कमर ना उन्हें 813 दिन 9 महीने वो राज से रहा उन्हें उन्हें भी खत्म करता। उदों राजा शेर सिंह इताद राणी चंद कौर खत्म करती। अंत महाराज का पुत्र सी एक 5 साल का उहदा नाम सी महाराजा दलीप सिंह। राणी जिंद कौर के पेटों पैदा हुआ सी कहिंदे इहनूं राज दे दिओ कहिंदे 5 साल दे राज की देईए। अंग्रेज विच वड़ के ध्यान दे के सुणो अंग्रेजां ने सोचा भी महाराणी जिंदा आपके 5 साल के पुत नूं राज तां आपां दे दिंदे आ सरवरा बना दिंदे इहनूं पर महाराणी जिंदा आपके पुत नूं देगी शिक्षा। पुत दा ते मां दा विछोड़ा पा दे। महाराणी जिंदा नूं अंग्रेजां ने कर लिया कैद शेखूपुरे दी जेल च। पुत्र नूं लै गए लंडन च 5 साल के पुत्र नूं। ध्यान दे के सुनो साध सिंह जी क्रिश्चियन स्कूल च पढ़न पाता। महाराणी जिंदा चनार दे किले च बंद करन दा यत्न कीता अंग्रेजां ने। दो गोलियां नाल तुरियां जांदियां शामो ते गोमती। महाराणी जिंद कौर कहिंदी शामो गोमती इह चनार दा ओह किला है जिथों सियासी कैदी दी लाश निकलदी है। मेरा अंतम समा आ गया मेरा पुत इथों गया विछड़ राज खुस गया मैं प्रभु तो खंभ मंगू चनार दे किले चो उड के आऊं पर गोमती मेरे ने एक गोली जाओ एक मेरी बार वेट करो। गोमती गोली कहती महाराणी जी मैं थोड़ी वेट करूंगी चनार दे किले दी कोल दी गंगा नदी लंघदी है जिधरों पानी आउंदा ना छेको ते एक रामानंद दा मंदिर है रामनगर पत्तल कहते नू मैं मंदिर च सारी जिंदगी बैठांगी तेरी वेट करांगी जे तू आया गया तां आजी फिर आपां लंदन जाके तेरे पुत दी पाल करा। 9 महीने लंघे 10वां महीना चढ़ गया चनार दे किले आ महाराणी जिंदा शामो गोली नू कहिंदी शामो
मैं निकल सकती हूँ चिनार दे किले चो जे तू मेरे ते साफ ते बैठा कि जेडी शामो बोली सी ना महाराणी जिंदा दी महाराणी जिंदा आखरली वह सी महाराज रणजीत सिंह जी कितों दी सी भला इहदे पेके कित्थे सी औलख जट्टां सेखो जट्टां दी लड़की सी महाराणी जिंद कौर मन्ना से औलख दी लड़की सी पिंड चौदां साल कोट चो जेडी शामो सी उहदा रिश्ता लैके आई सी इह शामो दा महाराणी जिंदा ਦੋਵੇਂ ਇੱਕ ਪਿੰਡ ਦੀਆਂ ਜੰਪਲ ਸੀ ਸਹੇਲੀਆਂ ਸੀ ਇੱਕ ਰਾਣੀ ਬਣ ਗਈ ਤੇ ਇੱਕ ਦਾਸੀ ਬਣ ਗਈ ਪਰ ਮਹਾਰਾਣੀ ਜਿੰਦਾ ਸ਼ਾਮੋ ਗੋਲੀ ਨੂੰ ਕਹਿੰਦੀ ਸ਼ਾਮੋ ਤੂੰ ਚਿਨਾਰ ਦੇ ਕਿਲੇ ਚੋਂ ਮੇਰੇ ਵਾਸਤੇ ਸੁਬਾਹ ਪਾਣੀ ਲੈਣ ਜਾਣੀ ਹੈ ਗੰਗਾ ਤੋਂ ਹਾਂ ਆਹਾ ਮੈਨੂੰ ਦੇ ਦੇ ਆਪਦੇ ਕੱਪੜੇ ਮੇਰੇ ਵਾਲੇ ਪਾ ਲਾ ਤੂੰ ਤੇਰੇ ਤੇ ਸਖਤੀਆਂ ਬਹੁਤ ਹੋਣਗੀਆਂ ਮੈਂ ਜਾਊਂ ਤੜਕੇ ਪਾਣੀ ਲੈਣ ਮੈਂ ਮੁੜ ਕੇ ਵਾਪਸ ਨਹੀਂ ਆਉਂਦੀ ਪਰ ਹੋ ਸਕਦਾ ਤੈਨੂੰ ਫਾਂਸੀ ਲਾ ਦੇ ਹੋ ਸਕਦਾ ਬੰਦੋਬੰਦ ਭਾਈ ਮਨੀ ਸਿੰਘ ਵਾਂਗ ਤੇਰਾ ਕੱਟਿਆ ਜਾਵੇ ਹੋ ਸਕਦਾ ਭਾਈ ਤਾਰੂ ਸਿੰਘ ਵਾਂਗ ਤੇਰਾ ਖੋਪਰ ਉਤਾਰਿਆ ਜਾਵੇ ਇਹ ਤਾਂ ਸਿੱਖੀ ਸਿਦਕ ਚ ਰਹਿਣਾ ਪੱਕੀ ਫਿਰ ਤਾਂ ਮੈਂ ਪੁੱਤ ਨੂੰ ਮਿਲ ਸਕਦੀ ਹੈ ਜੇ ਤੂੰ ਆਪਦੇ ਬਾਪ ਦੀ ਪੱਗ ਨੂੰ ਦਾਗ ਲਾਉਣਾ ਲਓ ਸੱਜਣੋ ਹੁਣ ਸ਼ਾਮੋ ਗੋਲੀ ਕਹਿੰਦੀ ਹੈ ਵਿਦਵਾਨ ਲੜਕੀ ਸੀ ਸ਼ਾਮੋ ਆਪਣੀ ਰਾਣੀ ਨੂੰ ਕਹਿੰਦੀ ਰਾਣੀ ਮੇਰਾ ਤੁੰਬਾ ਤੁੰਬਾ ਸਰੀਰ ਹੋ ਜੇ ਮੇਰਾ ਬੰਦੋਬੰਦ ਕੱਟਿਆ ਜਾਵੇ ਮੈਨੂੰ ਫਾਂਸੀ ਲਿਆ ਜਾਵੇ ਮੈਂ ਗਮ ਨਹੀਂ ਕਰਦੀ ਪਰ ਤੈਨੂੰ ਤੇਰਾ ਪੁੱਤ ਮਿਲ ਜੇ ਤੂੰ ਤੜਕੇ ਚਲੀ ਜਾ ਕੇ ਸ਼ਾਮੋ ਗੋਲੀ ਬਿਆਨ ਕਰਦੀ ਆ ਪੁੱਤਾਂ ਦੇ ਕਹਿੰਦਾ ਹੇ ਬਣ ਗਈ ਆਖਦੀ ਸ਼ਾਮੋ ਐ ਨਾਮ ਮੇਰਾ ਸ਼ਾਮੋ ਸ਼ਾਮ ਨਾ ਹੋ ਨਾ ਫੇਰ ਰਾਣੀ ਓ ਬੰਦੀ ਆਖਰੀ ਸ਼ਾਮੋ ਹੈ ਨਾਮ ਮੇਰਾ ਸ਼ਾਮੋ ਸ਼ਾਮ ਨਾ ਹੋ ਨਾ ਫੇਰ ਰਾਣੀ ਓ ਮੇਰੀ ਪਿਆਰੀ ਮਹਾਰਾਣੀ ਤੋਂ ਮਾਂ ਤੋਂ ਮੇਰੀ ਡੂੰਘੇ ਸਾਗਰ ਦੇ ਵਿੱਚ ਮੱਕੇ ਲਰਾਣੀ ਓ ਤੇਰੇ ਚਰਨਾਂ ਦੇ ਵਿੱਚ ਆਨੰਦ ਮੈਨੂੰ ਲੱਗੇ ਸੁਰਗ ਸਮਾਨ ਏ ਜੇਲ ਰਾਣੀ ਆਉ ਜਿਹੜੇ ਪੜਦੇ ਆਂਦੇ ਵਿੱਚ ਰਹਿਣ ਵਾਲੇ ਬੜੇ ਅੱਜ ਬਾਜ਼ਾਰਾਂ ਦੀ ਸੇਲ ਰਾਣੀ ਹੋਏ ਡਰਦੇ ਰਹੀਏ ਭਗਵਾਨ ਦੀਆਂ ਕੁਦਰਤਾਂ ਤੋਂ ਪੌੜੇ ਸ਼ੇਰਾਂ ਦੇ ਨੱਕ ਨਕੇ ਲਰਾਣੀ ਆਉ ਸ਼ਾਹੋ ਮੰਗਦੇ ਰਾਜ ਤੋਂ ਨਰਕ ਦੇ ਦੇ ਭਗਤੋਂ ਬਸਲਦੇ ਇਹ ਨੇ ਖੇਲ ਰਾਣੀ ਮੇਰੇ ਵਾਲੇ ਗਹਿਣੇ ਪਾਲਾ ਮੈਨੂੰ ਕਹਿੰਦੇ ਆਪਦੇ ਕੱਪੜੇ ਮਹਾਰਾਣੀ ਜਿੰਦਾ ਕਹਿੰਦੀ ਕੰਮ ਕਹਿਣ ਲੱਗੀ ਲਓ ਜੀ ਪਰ ਗੱਲ ਇੱਕ ਹੈ ਆਪਣਾ ਕੱਦ ਕਾਠ ਇੱਕੋ ਜਿਹਾ ਸਰੀਰ ਵੀ ਇੱਕੋ ਜਿਹਾ ਇੱਕੋ ਜਿਹੀਆਂ ਹਾਸੀਆਂ ਖੇਡੀਆਂ ਬਾਜ਼ਾਰਾਂ ਦੀਆਂ ਖੇਤਾਂ ਦੀਆਂ ਸੈਰਾਂ ਕਰੀਆਂ ਇੱਕੋ ਜਿਹਾ ਖਾਧਾ ਪੀਤਾ ਹੈ ਮਹਾਰਾਣੀ ਜੀ ਤੁਹਾਨੂੰ ਕਿਤੇ ਪਹਿਰੇ ਲਾਲ ਸਿਆਣ ਲੜ ਰਵੇ ਆਪਣਾ ਇੱਕ ਹੀ ਸਰੀਰ ਦੀ ਇੱਕੋ ਜੀ ਨਹੀਂ ਮੇਰਾ ਜਿਹੜਾ ਕਲਰ ਹੈ ਨਾ ਚਮੜੀ ਦਾ ਸ਼ਾਮੋ ਗੋਲੀ ਕਹਿੰਦੀ ਉਹ ਕਾਲਾ ਹੈ ਤੁਹਾਡਾ ਕਲਰ ਚਿੱਟਾ ਪਹਿਚਾਣੇ ਨਾ ਜਾਇਓ ਉਹ ਕਹਿੰਦੀ ਕਲਰ ਤਾਂ ਮੈਨੂੰ ਕਾਲਾ ਕਰਨਾ ਆਉਂਦਾ
महाराणी जिंदा दे कोले अपने घरां च पहलां अज तों 40 साल पहलां दीवे लैंप ही हुंदे सन। लैंप जगदी है, लैंप दे उत्ते ऐं करके हाथ रख्या, कालस लागी सरों दा तेल ला के, कालस मलिए चंद जे मुखड़े ते पर लाउंदी महकणा इत्र फलेल राणी। पुत्र दी ममता है, पुत्र दी ममता की है, गागर चक्की आह चनार दे किले दे गेट ते आ गई। सरदार गुरदेव सिंह जी मिर्जा जी 40 कलां वाले बहुत सर पे बख्श के धनवाद करो, अति धनवाद की है, शरण करो। किले दे गेट पे आ गई, गेट पे आके पहरेदार कहिंदा कौन है चिनार दे किले ते? पहरेदार खड़ा राइफल लई तड़के 3:30 जां 4 दा वक्त है, ਉਹ ਜਗਦੇ ਹੈ। ਇੰਨਾ ਚਨੈਣ ਹੈ, ਅਸੀਂ ਅੰਬਾਲੇ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਗਾਉਣ ਬੁਲਾਇਆ ਕਿ ਉਹ ਪਹਿਰੇਦਾਰ ਨੇ ਲੈਂਪ ਤਾਂ ਚੱਕੀ, ਹੁਣ ਸ਼ਾਮੋ ਜਿੱਡਾ ਕਰਦਾ ਉਹੀ ਕੱਪੜੇ ਪਾਏ ਆ, ਉਹਨੇ ਛੋਟੀ ਬਾਰੀ ਖੋਲਤੀ, ਕਹਿੰਦਾ ਜਾਓ ਜਲਦੀ ਜਾਣਾ। ਮਨ ਤੁਰਾਇਆ ਵੀ ਸਾਨੂੰ ਆਸਰਾ ਹੈ ਗੁਰਮੁਖਾਂ ਨੂੰ, ਉਹ ਕੀ ਹੈ ਜਦੋਂ ਬੰਦੇ ਦੇ ਵਿਵਸਥਾ ਪੈਂਦੀ ਅਸੀਂ ਇਤਿਹਾਸ ਦਾ ਆਸਰਾ ਲੈਂਦੇ ਹਾਂ। ਮਹਾਰਾਣੀ ਜਿੰਦਾ ਕਹਿੰਦੀ ਮਨ ਘਬਰਾਉਣੀ ਕਿਉਂ ਹੈ, ਕਲਗੀ ਤਰਪਾਲ ਸਾਵੀ ਗੜੀ ਛੂ ਕੌਰ ਚੋ ਇਸੇ ਵੇਲੇ ਨਿਕਲਿਆ ਸੀ। ਲੋਕ ਅਵਸਥਾ ਸੁਣਨ ਚਾਹੁੰਦੇ ਕਿ ਉਹ 6 ਮੀਲ ਦਾ ਪਿੰਡ ਹੈ, ਗੰਗਾ ਦੇ ਕਿਨਾਰੇ ਤੇ ਆ ਕੇ ਗਾਗਰ ਰੱਖਤੀ, ਅੱਧੀ ਸਾੜੀ ਪਾੜ ਕੇ ਰੱਖਤੀ, ਜੁੱਤੀ ਲਾ ਕੇ ਰੱਖਤੀ, ਜੇ ਕੋਈ ਆਊਗਾ ਤਾਂ ਸੋਚਣਗੇ ਗੰਗਾ ਛਾਲ ਮਾਰ। ਰਾਮਨਗਰ ਦੇ ਪੱਤਣ ਨੂੰ ਤੁਰਦੀ ਹੈ, ਕਿਤੇ ਰਾਈਫਲ ਸਲਾਮੀਆਂ ਹਰੀ ਸੋ ਨਲੂਏ ਵਰਗੇ ਤੇ ਸ਼ਾਮ ਸੋ ਅਟਾਰੀ ਫੁੱਲਾ ਸੋ ਅਕਾਲੀ ਵਰਗੇ ਰਾਈਫਲਾਂ ਨੂੰ ਸਲਾਮੀਆਂ ਦਿੰਦੇ ਸੀ, ਅੱਜ ਸ਼ੇਰ ਗਰਜਦਿਆਂ ਪਿਆ ਰਹੀ ਹੈ, ਸਲਾਣਾ ਛੂਕਦੀਆਂ, ਸੱਪਾਂ ਦੇ ਫਕਾਰੇ ਹੈ, ਰੋਹੀ ਰੰਗ ਹਜ਼ਾਰ, ਜੰਗ ਕ੍ਰੀਆ ਦੀ ਧਰਤੀ ਹੈ। ਆਹ ਜਾਂਦੀ ਹੈ ਰਾਮਨਗਰ ਦੇ ਪੱਤਣ ਨੂੰ, ਆ ਸੁਣੋ ਵੀ ਦੇਸ਼ਾਂ ਦੇ ਮਾਲਕ ਹੋ ਗਏ ਵਾਸੀ ਪ੍ਰਦੇਸ਼ ਦੇ, ਮਹਾਰਾਣੀ ਜਿੰਦਾ ਨਾਲੇ ਤਾਂ ਤੁਰੀ ਜਾਂਦੀ ਹੈ, ਨਾਲੇ ਸਿੱਖ ਰਾਜ ਨੂੰ ਚੇਤੇ ਕਰਦੀ ਹੈ, ਕਹਿੰਦੀ ਹੇ ਸਵਾਮੀ ਜੀ, ਆਪਦੇ ਪਤੀ ਨੂੰ ਕਹਿੰਦੀ ਹੈ। ਉਹ ਵੀ ਦਿਨ ਸਨ ਜਦ ਮੈਂ ਸਿਆਣੇ ਦੀਆਂ ਬੱਗੀਆਂ ਤੇ ਬੈਠ ਕੇ ਜਾਂਦੀ ਸੀ, ਅੱਜ ਪੇਟ ਤੋਂ ਭੁੱਖੀ, ਮੈਂ ਤੁਰ ਕੇ ਕਦੇ ਸਫ਼ਰ ਨਹੀਂ ਸੀ ਕੀਤਾ। ਮਹਾਰਾਣੀ ਜਿੰਦਾ ਆਪਦੇ ਪੁੱਤ ਨੂੰ ਮਿਲਾਪ ਵਾਸਤੇ ਕਿਵੇਂ ਜਾ ਰਹੀ ਹੈ ਤੁਹਾਡੇ ਵਾਲੇ ਜੱਥੇ ਤੋਂ? ਇਹ ਹੁਸ਼ਨਾਨੇ ਮਾਲਕ ਕਾਲਸ਼ ਮੁਖਰੇ ਦੇ ਲਾ ਦੇ ਤੇ ਹੰਡੀ ਬਾਬਾਦਾਰੀਆ ਹੜੀ ਹੰਝੂ ਬਹਾ ਗਏ ਤੇ ਸੈਣੀ ਮਹਾਰਾਣੀ ਕਹਿੰਦੀ ਬਾਤਾਂ ਸਮਝਾ ਗਏ ਤੇ ਰਾਣੀ ਤੋਂ ਬੰਦੀ ਵਸਤਰ ਦਾਸੀ ਦੇ ਭੇਸ ਦੇਸਾਂ ਦੇ ਮਾਲਕ ਹੋ ਗਏ ਦਾਸੀ ਪਰਦੇਸ ਦੇ ਮੁਲਕਾਂ ਦੇ ਮਾਲਕ ਬਣ ਗਏ। ਪੁੱਤਰ ਦੀ ਰਮਤਾ ਬਣਤਾ ਪੁੱਤਰ ਦੀ ਮਮਤਾ ਰਮਤਾ ਬਣ ਕੇ ਵਫ਼ਾਦਾਰ ਹੋਈ ਕਰਦੀ ਸੰਘਰਸ਼ ਮਿਲਣ ਦੇ ਆਦੀ ਲਚਾਰ ਹੋਈ ਚਨਾਰ ਬਾਰ ਜੋ ਰਾਣੀ ਪਾਰਾਰ ਹੋਈ ਸੀਨ ਚਮਕੌਰ ਗੜੀ ਦੇ ਸਾਕੇ ਦਸ਼ਮੇਸ਼ ਦੇ ਦੇਸਾਂ ਦੇ ਮਾਲਕ ਹੋ ਗਏ ਬਾਸੀ ਪਰਦੇਸ ਦੇਸਾਂ ਦੇ ਮਾਲਕ ਜਿਹੜੇ ਧਰਤੀ ਨਾ ਬਾਗ ਬਸਜਲੋ ਰਾਤਾਂ ਅੰਧੇਰੀਆ ਰੋਹੀ ਯਾਰ ਜੰਗਲ ਵਿੱਚ ਪਾਈਆਂ ਨੇ ਫੇਰੀਆਂ ਰਾਣੀ ਸਿੱਖ ਰਾਜ ਦੀ ਚੱਲੀ ਤਾਰ ਦਲੇਰੀਆਂ ਮਸਤਕ ਦੇ ਲੇਖ ਲਿਖੇ ਨੂੰ ਕਿਹੜਾ ਪਰਮੇਸ਼ ਨੇ ਦੇਸਾਂ ਦੇ ਮਾਲਕ ਹੋ ਗਏ ਬਾਸੀ ਪਰਦੇਸ ਦੇ ਦੇਸਾਂ ਦੇ ਮਾਲਕ ਹੋ ਗਏ ਪਰਜਾ ਦੀ ਪਾਲਕ ਸੀ ਬੱਗੀਆਂ ਇਸ ਬਾਰ ਹੋਣਗੀ ਘੋੜਿਆਂ ਦੀ ਚਾਲਕ ਸੀ ਪੈਰਾਂ ਤੋਂ ਨਗਨ ਜਾਮਦੀ ਹੀਰਾਂ ਦੀ ਮਾਲਕ ਸੀ ਚਾਹੁੰਦੀ
ਬਾਦਸ਼ਾਹ ਮਾਲਕ ਬਣ ਗਏ ਵਾਸੀ ਪਰਦੇਸ ਦੇ ਮੁਲਕਾਂ ਦੇ ਮਾਲਕ ਹੋ ਗਏ ਦਰ ਉੱਤੇ ਖੜ ਕੇ ਫੌਜਾਂ ਨੇ ਸਰਕਾਰ ਦੀਆਂ ਜੀ ਦੇ ਦਰ ਉੱਤੇ ਖੜ ਕੇ ਤੇਗਾਂ ਧਮਕਾਰ ਦੀਆਂ ਰਿਧੀਆਂ ਤੇ ਸਦੀਆਂ ਜਿੱਥੇ ਝਾੜੂ ਸੀ ਮਾਰ ਦੀਆਂ ਕਾਬਲ ਤੱਕ ਤੁਮ ਪਾਈਆਂ ਜੀ ਨੇ ਵਿੱਚ ਦੇਸ ਦੇ ਦੇਸਾਂ ਦੇ ਮਾਲਕ ਹੋ ਗਏ ਵਾਸੀ ਪਰਦੇਸ ਦੇਸਾਂ ਦੇ ਮਾਲਕ ਜਿਹੜੇ ਪਰਜਾ ਵਿੱਚ ਕਿਹੜੇ ਜੀ ਨੇ ਪਰਜਾ ਵਿੱਚ ਕਿਹੜੇ ਜੀ ਨੇ ਆ ਮੁੰਡੇ ਮਟਕੇ ਸੀ ਲੱਖਾਂ ਹੀ ਜ਼ਾਲਮ ਜਿਸਨੇ ਤੇ ਗਾਣਾ ਝਟਕੇ ਸੀ ਕੀਤਾ ਅਰਦਾਸਾ ਸਿੰਘ ਨੇ ਅਟਕ ਵੀ ਅਟਕੇ ਸੀ ਉਹਦੀ ਮਹਿਬੂਬਾ ਰਾਣੀ ਅੰਦਰ ਕਾਲੇਸ਼ ਦੇ ਦੇਸਾਂ ਦੇ ਮਾਲਕ ਬਣ ਗਏ ਵਾਸੀ ਪਰਦੇਸ ਦੇ ਮੁਲਕਾਂ ਦੇ ਮਾਲਕ ਹੋ ਗਏ ਸੋਮਨਾਥ ਨੈਣ ਬਯੋਗੀ ਝਰਨਿਆਂ ਜੋ ਡੁੱਲ ਗਏ ਦੁਖੜਿਆਂ ਦੇ ਤੋੜ ਤੋੜੇ ਗੜ ਜੋ ਲੰਕੇਸ਼ ਦੇਸਾਂ ਦੇ ਮਾਲਕ ਹੋ ਗਏ ਵਾਸੀ ਪਰਦੇਸ ਦੇਸਾਂ ਦੇ ਮਾਲਕ ਹੋ ਗਏ ਤਿੰਨਾਂ ਘੰਟਿਆਂ ਦੇ ਵਿੱਚ 6 ਮੀਲ ਦਾ ਸਫ਼ਰ ਮਸਾਂ ਤੈਅ ਕੀਤਾ ਰਾਮਨਗਰ ਦਾ ਪੱਤਨ ਆ ਗਿਆ ਗੋਮਤੀ ਗੋਲੀ ਨੇ ਕਿਹਾ ਸੀ ਮੈਂ ਸਾਰੀ ਜ਼ਿੰਦਗੀ ਮਹਾਰਾਣੀ ਜੀ ਰਾਮਨਗਰ ਮੰਦਿਰ 'ਚ ਬੈਠਾਂਗੀ ਤੁਹਾਡੀ ਵੇਟ ਕਰਾਂ ਉਹ ਕਿਹੜੇ ਰੂਪ 'ਚ ਬੈਠੀ ਹੈ ਜਟਾ ਰੱਖੀ ਹੈ ਧੂੰਆਂ ਲੱਗਿਆ ਸੰਤ ਬਣੀ ਬੈਠੀ ਹੈ ਮਹਾਰਾਣੀ ਜਿੰਦਾ ਚਲੀ ਗਈ ਥਕਾਵਟ ਹੋਈ ਹੈ ਗੋਲੀ ਨੇ ਸੋਚਿਆ ਮਨਾ ਪਤਾ ਨਹੀਂ ਚਨਾਬ ਦੇ ਕਿਲੇ ਚੋਂ ਕਿਵੇਂ ਨਿਕਲੀ ਹੋ ਮੇਰੀ ਮਹਾਰਾਣੀ ਦੁਖੀ ਹੈ ਪੁੱਤਰ ਦਾ ਵਿਛੋੜਾ ਪਿਆ ਮੈਂ ਉੱਠ ਕੇ ਸੀਸ ਲਵਾਵਾਂ ਕੋਲੇ ਜਗਿਆ ਸੂ ਬੈਠੇ ਮੇਰੇ ਵਰਗੇ ਗੁਮਤੀ ਗੋਲੀ ਦੇ ਜਟਾਂ ਰੱਖੀਆਂ ਸੰਤ ਰੂਪ ਪਿਆ ਉਹਨੇ ਆਖਿਆ ਜੇ ਮੈਂ ਉੱਠ ਕੇ ਸੀਸ ਨਵਾਇਆ ਫਿਰ ਇਹ ਕਹਿਣਗੇ ਵੀ ਸੰਤਨੀ ਮੰਗਤੀ ਨੂੰ ਸੀਸ ਨਵਾਉਂਦੀ ਹੈ ਮੇਰੀ ਪਦਵੀ ਸੰਤ ਦੀ ਹੈ ਮਹਾਰਾਣੀ ਜਿੰਦਾ ਨੇ ਬਾਬਾ ਸ੍ਰੀ ਚੰਦਰ ਦੇ ਧੂਏ ਨੂੰ ਨਮਸਕਾਰ ਕੀਤੀ ਹੈ ਜਿੱਥੇ ਗੋਮਤੀ ਗੋਲੀ ਬੈਠੀ ਹੈ ਮਹਾਰਾਣੀ ਜਿੰਦਾ ਕਹਿੰਦੀ ਗੋਲੀ ਮੇਰੇ ਪੁੱਤਰ ਦਾ ਪੈ ਗਿਆ ਵਿਛੋੜਾ 4 ਸਾਲ ਹੋ ਗਏ ਪੁੱਤ ਵਿਛੜੇ ਤੇ ਅੰਗਰੇਜ਼ ਮੇਰੇ ਪੁੱਤਰ ਨੂੰ ਲੈ ਗਏ ਲੰਡਨ 'ਚ ਤੁਸੀਂ ਲੰਡਨ ਕਦੇ ਜਾਓ ਨਾ ਲੰਡਨ ਦੀ ਧਰਤੀ ਤੇ ਰਾਜਾ ਰਣਜੀਤ ਸਿੰਘ ਦੀ ਕੁਰਸੀ ਪਈ ਆ ਹੁਣ ਅੱਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਕੋਲੇ ਹੀਰਾ ਸੀ ਉਹ ਕਿੱਥੋਂ ਆਇਆ ਸੀ ਮਹਾਂਭਾਰਤ ਦੀ ਲੜਾਈ 'ਚੋਂ ਇਹ ਹੀਰਾ ਮਿਲਿਆ ਸੀ ਉਹ ਹੀਰਾ ਹੁਣ ਕਿੱਥੇ ਹੈ ਅੰਗਰੇਜ਼ ਲੈ ਗਏ ਹੀਰਾ ਲੰਡਨ ਹੈ ਗੁਰੂ ਕਲਗੀਧਰ ਪਾਤਸ਼ਾਹ ਦੇ ਜਿਹੜੇ ਸ਼ਾਸਤਰ ਸਨ ਉਹ ਵੀ ਅੰਗਰੇਜ਼ ਉੱਥੇ ਰਹਿ ਗਏ ਸੀ ਸਾਡੀ ਕਮੇਟੀ ਨੇ ਉੱਥੋਂ ਮੰਗਿਆ ਆ ਸੁਣਿਓ ਮਹਾਰਾਣੀ ਜਿੰਦਾ ਕਹਿੰਦੀ ਗੋਲੀ ਹੋਰ ਗੱਲਾਂ ਫੇਰ ਕਰਾਂਗੇ ਮੈਨੂੰ ਭੁੱਖ ਨੇ ਬਹੁਤ ਸਤਾਇਆ ਮੈਨੂੰ ਕੁਝ ਖਾਣ ਨੂੰ ਦੇ ਉਹ ਕਹਿੰਦੀ ਮਹਾਰਾਣੀ ਜੀ ਇੱਥੇ ਰੋਟੀ ਖਾਣ ਦਾ ਇੰਤਜ਼ਾਮ ਇੱਕੋ ਹੀ ਹੈ ਉਹ ਤੁਹਾਨੂੰ ਅਪਣਾਉਣਾ ਪੈਣਾ ਕਿ ਅੱਜ ਵਰਗਾ ਹੋਟਲਾਂ ਦਾ ਇੰਤਜ਼ਾਮ ਤਾਂ ਉਦੋਂ ਹੈ ਹੀ ਨਹੀਂ ਸੀ ਮਹਾਰਾਣੀ ਜੀ ਇਹ ਜਿਹੜਾ ਮੰਦਿਰ ਦਾ ਪੁਜ਼ਾਰੀ ਹੈ ਨਾ ਇਹ ਆਏ ਮੁਸਾਫਰ ਨੂੰ 1 ਟਾਈਮ ਰੋਟੀ ਦਿੰਦਾ ਮੈਂ ਆਪਦਾ ਹਿੱਸਾ ਲਿਆ ਕੇ ਖਾ ਚੁੱਕੀ ਹਾਂ ਹੁਣ ਤੁਹਾਨੂੰ ਰੋਟੀ ਮੰਗਣੀ ਪਵੇਗੀ ਜੋ ਮੰਗਣ ਦਾ ਨਾਂ ਲਿਆ ਮਹਾਰਾਣੀ ਨੇ ਮੱਥੇ ਤੇ ਹੱਥ ਮਾਰਿਆ ਕਹਿੰਦੀ ਉਹ ਡਾਢਿਆ ਰੱਬਾ ਮੈਂ ਮੰਗਤਿਆਂ ਨੂੰ ਮੋਤੀਆਂ ਦੇ ਥਾਲ ਭਰ ਭਰ ਕੇ ਪਾਉਂਦੀ ਸੀ ਅੱਜ ਮੈਂ ਰੋਟੀ ਤੋਂ ਆਸ ਉਹ ਕਹਿੰਦੀ ਬਾਂਦੀ ਮੈਂ ਤੇਰਾ ਆਸਾਨ ਨਹੀਂ ਭੁੱਲਦੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਰੋਟੀ ਮੰਗੀ ਦੀ ਕਿਵੇਂ ਹੁੰਦੀ ਹੈ ਬਾਂਦੀ ਗੋਮਤੀ ਗੋਲੀ ਮੰਦਰ ਦੇ ਪੁਜ਼ਾਰੀ ਕੋਲੇ ਗਏ
पुजारी जी, मेरी एक संतनी भैन आई है, उन्हें बुखार बहुत है। तिना दिन बाद उन्हें अज कुछ खाण नंगया, उन्हें कुछ खाण दिता जा। रब तरसी पुजारी ने की दिता, पंजा पंजा रुपए बहुत सारी संगत बख्शी ने पातशाह कृपा कर। सुनो, रब तरसी पुजारी ने की दिता, उबले हुए चावल से अरहर की दाल एक पित्तल दे पिपल के पत्तिया के पत्तल से पा सोने के थालां च 36 पकवान के भोजन सोने के चमचिया ना खाण वाली अज पिपल के पत्तिया से उबली दाल से चावल खाई जा रही है। महाराज लिखते हैं कहते वक्त राजा राणिया श्री कितों की पार कि सिड़ा चुग दिया राणिया धक्के दे गवा भोजन छकिया। महाराणी कहती गोली मेरे पुत्र अंग्रेज लंदन च लै गए, हम आप जाइए कितने? कहती थोनू की लगता गल नोट करो, जो इंसान से दुख पैदा ना भावे भैन है भरा वीर बजुर्ग है, जो जिन्ना ने सत की नाम खंड करती राजा वाली नजर मारी, हिंदुस्तान के जिन्ने राजे सी, मैं जी हिंदुस्तान के राजा को गई तो अंग्रेज मैं खोल विदेश के राजे कह रहे चैन चैना वर्मा मलेशिया सिंगापुर हांगकांग की आग उन्हें नजर मारी, जेड़ा नेपाल का राजा सी ना जंग बहादुर वो बचपन च लाहौर महाराज रणजीत सिंह दे कोले रहा। बहुत धन्यवाद है जी सरदार गुरमेल सिंह जी, परोवाल पिंड है मुलापुर कोले, बहुत दानी परिवार है, मैं नमस्कार करदा एहो जे गुरमुख सज्जना, ध्यान दे के शरण करो। महाराजा जंग बहादुर नेपाल दा राजा, उन्हें सिखां दी तेग दा पता, सिखां दे कल्चर दा ते गुरु ग्रंथ साहब दी बाणी दा भी उन्हें पता, सारी संगत कहो सतनाम। ओह कहिंदी गोमती जे आपां नेपाल चले चलीए ना, नेपाल दा राजा जंग बहादुर, उन्हें मेरे पति दी तेग दा हरी सो नलवे दी तेग दा सिखां दे कल्चर ते सिखां दे शहीदां साधु संत पा ब्रह्म ज्ञानी महात्मा की सार है, बाणी की सार है नेपाल के राजे, वो आपां नूं पनाह दे देवेगा। नेपाल जाना सौखा नहीं, असीं नेपाल च जाने आम ही जाने, अपने 60 रुपये दे के असीं उत्थे गाउण जाने, नेपाल दे उत्थे पासे हिंदुस्तान बहुत अपने सिख वसदे आ, आपलिया मलानी लखीमपुर नगासन ਇੱਥੋਂ ਲਾ ਕੇ ਯੂਪੀ ਤੋਂ ਲਾ ਕੇ 20 ਦਿਨਾਂ ਦਾ ਪੈਂਡਾ ਤੈਅ ਕਰਦੀਆਂ ਤੁਰ ਕੇ ਨਦੀਆਂ ਨਾਲੇ ਬਿਨਾਂ ਪੁਲਾਂ ਤੋਂ ਵਿਚਤੀ ਚੀਰਦੀਆਂ ਜਾਂਦੀਆਂ, ਪਰ ਮਹਾਰਾਣੀ ਦਾ ਮਨ ਹੈ ਵੀ ਜੇ ਮੈਂ ਨੇਪਾਲ ਦੀ ਧਰਤੀ ਚਲੇ ਜਾਵਾਂ ਮੈਨੂੰ ਡਰ ਚੱਕੇ ਦੇ ਦੁਸ਼ਮਣ ਦਾ, ਮੈਂ ਪੁੱਤ ਨੂੰ ਮਿਲਕੂ ਲੰਡਨ ਜਾ ਕੇ, ਪੁੱਤ ਦਾ ਮਿਲਾਪ ਤਕਲੀਫ ਨਹੀਂ ਹੋਣ ਦਾ, ਥਕੇਵਾ ਨਹੀਂ ਹੋਣ ਦਾ, ਫਕੀਰਾਂ ਦੇ ਬਣ ਵਿੱਚ ਰੁਲ ਗਈ ਜਿੰਦਾ ਰਾਣੀ, गेरू रंगे भगमे कपड़े पाए, पैरां च फड़ावां पाईआं, संतनियां बड़ियां, सतसंग जी भोजन मिलदा नहीं जंगलां च खाण नूं, बिरछां दे पत्ते खा के 20 दिन किवें गुजारा करदियां, भई जंगलां दे विच रुलदी महाराणी जिंदा नेपाल दी धरती नूं किवें जांदी है रोटे वाले जैसे, तो हे आओ शरण करो ਸਾਡੇ ਫਿਰ ਕੇ ਮਜਬਾ ਦੇ ਸਿਰ ਵਿੱਚ ਪੈਂਦੀ ਖਾਖ ਰਮਾਉਣੀ ਲੱਖ ਆਸ਼ਾਂ ਦਰਸ਼ਨ ਦੀ ਦਰਦਰ ਪੈਂਦੀ ਅਲਖ ਜਗਾਉਣੀ ਉਹ ਚੱਲੀਆਂ ਨੇ ਸੰਤਣੀਆਂ ਪੂਰਾ ਭਗਮਾ ਕੀਤਾ ਪੇਸ ਇੱਕ ਰਿਸ਼ੀ ਅਦਾਸੀ ਤੋਂ ਸਿੱਖਿਆ ਜੈ ਹੋਇਆ ਉਪਦੇਸ਼ ਹੈ ਅਰਸ਼ਾਂ ਤੋਂ ਪਰਸੋਂ ਤੇ ਡਿੱਗ ਪੀ ਕੱਲ ਪਰ ਮੇਰੀ ਛੱਡੀ ਤਾਣੀ ਮਮਤਾ
ਦੀਆਂ ਤਾਰੇ ਗਿਣੇ ਕਾਲੀਆਂ ਰਾਤਾਂ ਥੋੜੇ ਬੇਈਮਾਨ ਮੜੇ ਉਹਦੀ ਸਿੱਖ ਰਾਜ ਦੀ ਤਾਣੀ ਹੈ ਮਾਲਕ ਮੁਲਕਾਂ ਦੀ ਮਰ ਵਿੱਚ ਰੋਲਦੀ ਜਿੰਦਾ ਰਾਣੀ ਓਏ ਖੋਟੇ ਕੋਠੀ ਤੋਂ ਹੋ ਗਏ ਲਾਲ ਕਰੋੜਾਂ ਮੱਲੇ ਦਰ ਦਰ ਤੇ ਭੜਕ ਰਹੇ ਜਿਹਦੇ ਸੀਸ ਤਾਜ ਸੀ ਚੁੱਲੇ ਮਾਲਕ ਸੀ ਹੀਰੇ ਦੀ ਮਾਲਕ ਸੀ ਹੀਰੇ ਦੀ ਅੱਜ ਨੇ ਕੋਲੇ ਕੌਡੀ ਗਾਣੀ ਹੈ ਮਾਲਕ ਮੁਲਕਾਂ ਦੀ ਬਣ ਵਿੱਚ ਰੋਲਦੀ ਜਿੰਦਾ ਰਾਣੀ ਹਾਂ ਮਾਲਕ ਮੁਲਕਾਂ ਦਾ ਹੋਇਓ ਮਾਲਕ ਮੁਲਕਾਂ ਦਾ ਜਿਹਦੀ ਤੇਗ ਜ਼ੁਲਮ ਤੇ ਘੁੰਮੇ ਚੱਲ ਚੜਦਾ ਵੈਰੀ ਦੇ ਰਣ ਮੇ ਫਤੇ ਚਰਨ ਪਈ ਚੁੰਮੇ ਜਿਹਦੇ ਲਲਕਾਰੇ ਨਾ ਥਰ ਥਰ ਕੰਬਦੀ ਫੌਜ ਪਠਾਣੀ ਕਰ ਪੇਸ਼ ਫਕੀਰਾਂ ਦੇ ਬਣ ਵਿੱਚ ਰੋਲਦੀ ਜਿੰਦਾ ਰਾਣੀ ਅੰਦਰ ਰਲ ਕੁੰਮੀ ਦੇ ਜਿਹਨੇ ਲੱਖਾਂ ਜ਼ਾਲਮ ਚੜ ਕੇ ਕੀਤੇ ਅਰਦਾਸੇ ਦੋ ਇੱਕ ਦਿਨ ਅਟਕ ਦਰਿਆ ਵੀ ਅਟਕੇ ਹਰ ਸੀਸ ਨਮਾਉਂਦਾ ਸੀ ਜਿਹਨੂੰ ਪੰਜ ਦਰਿਆ ਦਾ ਪਾਣੀ ਰੋਲਦੀ ਹੀ ਵਿੱਚ ਜੰਗਲਾਂ ਦੇ ਐ ਰਣਜੀਤ ਸਿੰਘ ਦੀ ਰਾਣੀ ਨਲੂਆ ਦੇ ਸ਼ਾਮ ਸਿਆ ਨਲੂਆ ਦੇ ਸ਼ਾਮ ਸਿਆ ਕਿਧਰੇ ਫੂਲਾ ਸਿੰਘ ਅਕਾਲੀ ਜਿਸ ਦਾ ਨਾਂ ਸੁਣ ਕੇ ਦੇਈਏ ਕੰਬਦੇ ਬਾਬਰ ਸ਼ਾਹ ਅਵਲਾਲੀ ਪੰਜਾਹ ਪੰਜਾਹ ਰੁਪਏ ਵੀਹ ਵੀਹ ਰੁਪਏ ਦਸ ਦਸ ਰੁਪਏ ਸਿੱਖ ਰਾਜ ਦੀ ਗਾਥਾ ਸੁਣਦੇ ਸਤਵੰਤੀ ਮਹਾਰਾਣੀ ਜਿੰਦਾਂ ਦੀ ਕਥਾ ਸੁਣਦੇ ਬਹੁਤ ਸਾਰੇ ਸਤਸੰਗ ਪ੍ਰਾਪਤ ਸਤਸੰਗ ਜੀ ਜੰਗਲਾਂ ਦੇ ਵਿੱਚ ਦੀ ਨੇਪਾਲ ਦੇ ਰਾਹ ਪਹਾੜ ਪਾਰ ਕਰਦੀਆਂ ਘਣੇ ਜੰਗਲ ਉਹਨਾਂ ਦੇ ਵਿੱਚ ਦੀ ਤੁਰੀਆਂ ਜਾਂਦੀਆਂ ਹਿੰਦੁਸਤਾਨ ਤਾਂ ਥੱਲ ਪੈ ਗਿਆ ਮਹਾਰਾਣੀ ਜਿੰਦਾ ਚਨਾਬ ਦੇ ਕਿਲੇ ਚੋਂ ਫਰਾਰ ਹੋ ਗਈ ਅੰਗਰੇਜ਼ਾਂ ਨੇ ਪੱਤੇ ਪੱਤੇ ਜ਼ਰੇ ਜ਼ਰੇ ਹਰ ਮੋੜ ਹਰ ਟ੍ਰੇਨ ਬੱਸ ਜੋ ਵੀ ਉਦੋਂ ਚੱਲਦਾ ਸੀ ਸਮਾਨ ਇਨਕੁਆਇਰੀ ਕਰਨੀ ਸ਼ੁਰੂ ਕਰਤੀ ਅੰਤ CID ਹੋਈ ਵੀ ਨੇਪਾਲ ਦੇ ਹੱਦ ਤੋਂ ਕੁਛ ਦੂਰ ਤੇ ਦੋ ਸੰਤਰੀਆਂ ਦੇ ਪੇਚ ਔਰਤਾਂ ਜਾਂਦੀਆਂ ਇੱਕ ਅੰਗਰੇਜ਼ ਸੂਈਆ ਉਹਨੇ ਸੰਤਾਂ ਵਾਲਾ ਪੇਸ਼ ਕੀਤਾ ਭਗਵੇਂ ਕੱਪੜੇ ਪਾਲੇ ਜਿੰਦਾਂ ਨੂੰ ਤੇ ਮਹਾਰਾਣੀ ਜਿੰਦਾਂ ਨੂੰ ਤੇ ਗੌਮਤੀ ਗੋਲੀ ਨੂੰ ਜਾ ਮਿਲਿਆ ਕਹਿੰਦਾ ਦੇਵੀ ਉਹ ਮੈਂ ਵੀ ਨੇਪਾਲ ਜਾਣਾ ਆਪਣੇ ਨੇਪਾਲ ਜਾਣਾ ਸ਼ਾਸਤਰ ਦਾ ਕਥਨ ਹੈ ਨੈਣਾ ਦੇਖ ਬਤਾਇਆ ਨਹਿਤ ਅਨਹਿਤ ਦੀ ਬਾਤ ਭਾਵੇਂ ਮਨੁੱਖ ਆਪਣੇ ਆਪ ਨੂੰ ਕਿੰਨਾ ਛਪਾ ਲੇ ਮਹਾਰਾਜ ਦਾ ਫਰਮਾਨ ਹੈ ਜੇ ਸੰਤ ਕਿੰਨਾ ਵੀ ਬਣ ਜੇ ਨੇਤਰ ਨਹੀਂ ਸੰਤ ਬਣਦੇ ਪਾਪੀ ਬੰਦੇ ਦੇ ਮਹਾਰਾਣੀ ਜਿੰਦਾ ਕਹਿੰਦੀ ਗੋਲੀ ਇਹ ਪੁਰਸ਼ ਸੰਤ ਨਹੀਂ ਇਹ ਦਰਸ਼ਨਾ ਕੁਛ ਨਹੀਂ ਆਪਾਂ ਵੀ ਕਿੱਥੇ ਜਾਣਾ ਉਹ ਦੋ ਮੰਜ਼ਿਲਾਂ ਵੀਹ ਕੋਹ ਦੀ ਇੱਕ ਮੰਜ਼ਿਲ ਹੁੰਦੀ ਅੱਗੇ ਵੀਹ ਕੋਹ ਦਾ ਪੈਂਡਾ ਪੁਰਸ਼ ਤੁਰ ਕੇ ਕਰਦਾ ਸੀ ਰੋਜ਼ ਇਹਨੂੰ ਇੱਕ ਮੰਜ਼ਿਲ ਕਹਿੰਦੇ ਦੋ ਮੰਜ਼ਿਲਾਂ ਪਿੱਛੇ ਤੁਰਿਆ ਗਿਆ ਮਹਾਰਾਣੀ ਜਿੰਦਾ ਤੇ ਗੋਮਤੀ ਗੋਲੀ ਨੂੰ ਇੱਕ ਨਦੀ ਆਈ ਹੈ ਨਦੀ ਦੇ ਉੱਤੇ ਪੁਲ ਹੈ ਰੋਜ਼ ਹੀ ਜਾਂਜਾ ਜਾ ਰਹਾ
ਪਲਤੇ ਦਮੇ ਜਣੀਆਂ ਬੈਠੀਆਂ ਉਹ ਜਿਹੜਾ ਸੂਈਆ ਸੀ ਤੇਜ ਲੈਣ ਆਇਆ ਸੀ ਉਹ ਵੀ ਆ ਗਿਆ। ਮਹਾਰਾਣੀ ਜਿੰਦਾ ਕਹਿੰਦੀ ਮਹਾਤਮਾ ਜੀ ਆ ਨਦੀ ਦੇ ਪੁਲ ਤੇ ਬੈਠ ਕੇ ਸਾਡੇ ਨਾਲ ਦੋ ਬਚਨ ਸਾਂਝੇ ਕਰੋ। ਉਹ ਤਾਂ ਬਚਨ ਸਾਂਝੇ ਕਰਨ ਫਿਰਦਾ ਹੀ ਸੀ, ਪੁਲ ਦੇ ਥੰਮ ਤੇ ਬੈਠ ਗਿਆ, ਥੱਲੇ ਨਦੀ ਵਗਦੀ ਹੈ, ਇੱਕ ਥੰਮ ਤੇ ਮਹਾਰਾਣੀ ਜਿੰਦਾ ਤੇ ਗੋਲੀ ਬੈਠੀ ਹੈ। ਮਹਾਰਾਣੀ ਜਿੰਦਾ ਨੇ ਆਪਦੇ ਗੀਜੇ ਚ ਛਾਪ ਕੱਢੀ ਹੀਰੇ ਵਾਲੀ, ਮੁੰਦਰੀ ਚ ਹੀਰਾ ਜੜਿਆ ਸੀ। ਸਾਹਮਣੇ ਨਹੀਂ ਆਉਂਦੇ ਵੀ ਉਹ ਥੱਲੇ ਨਦੀ ਵਗਦੀ ਹੈ, ਥੰਮ ਤੇ ਬੈਠਾ ਹੈ। ਮਹਾਰਾਣੀ ਜਿੰਦਾ ਕਹਿੰਦੀ ਗੋਲੀ ਲੈ ਸੰਤਾਂ ਨੂੰ ਛਾਪ ਫੜਾ ਦੇ, ਪਰ ਪਹਿਲਾਂ ਪੈਰ ਹੀ ਹੱਥ ਲਾ ਲਈ। ਬਸ ਕੰਨ ਚ ਫੂਕ ਮਾਰਦੀ ਤਾਂ ਸੰਗੀ ਜੀ ਉਹ ਛਾਪ ਮਹਾਰਾਣੀ ਜਿੰਦਾਂ ਦੀ ਗੋਲੀ ਨੇ ਜਦੋਂ ਸੂਹੀਏ ਨੂੰ ਫੜਾਈ, ਜਿਹੜਾ ਭੇਦ ਲੈਣ ਆਇਆ ਸੀ ਉਹਨੂੰ ਜਿਹੜਾ ਛੱਪ ਸੀ ਦੂਰ ਹੋ ਗਿਆ, ਉਹਨੂੰ ਪਤਾ ਲੱਗ ਵੀ ਰਾਣੀ ਜਿੰਦਾ ਇਹੋ ਜਿਹੇ, ਪਤਾ ਕਿੱਥੋਂ ਲੱਗਾ ਹੀਰਾ ਸੀ ਛਾਪ। ਮਹਾਰਾਣੀ ਜਿੰਦਾ ਨੇ ਆਖਿਆ ਸੀ ਪੈਰੀ ਹੱਥ ਲਾ ਦੀ, ਉਹ ਤਾਂ ਲਾ ਗਿਆ ਛਾਪ ਦੇਖਣਾ। ਜਦੋਂ ਰਾਣੀ ਪੈਰੀ ਗੋਲੀ ਪੈਰੀ ਹੱਥ ਲਾਉਣ ਲੱਗੀ ਉਹਨੇ ਐਂ ਕਰਕੇ ਤਾਂ ਨੂੰ ਚੱਕਤਾ, ਥੱਲੇ ਨਦੀ ਸੀ, ਨਦੀ ਚ ਦਾਰ ਦੇ ਪੁੱਠੇ ਪੈ ਹੀ ਵੱਜਿਆ। ਉਹ ਕਹਿੰਦੀ ਮਹਾਰਾਣੀ ਜਿੰਦਾ ਕਹਿੰਦੀ ਗੋਲੀ ਅੱਬਲ ਤਾਂ ਹੁਣ ਨਿਕਲਦਾ ਨੀ ਹੈ, ਨਿਕਲੂ ਤਾਂ ਕਿਸੇ ਘਾਟ ਤੇ ਨਿਕਲੂ ਜਾ ਕੇ, ਆਪਣਾ ਭੇਦ ਲੈਣ ਆਇਆ ਸੀ ਪਰ ਉਹ ਤਾਰੂ ਚਲਾਕ ਸੀ, ਜਿਹੜਾ ਤਰਨਾ ਤੇ ਜੰਪ ਲੈ ਕੇ ਕੰਧ ਦੇ ਉੱਤੋਂ ਦੀ ਛਾਲ ਮਾਰਨੀ ਇਹ ਫੌਜੀ ਭਰਾਵਾਂ ਨੂੰ ਸਿਖਾਇਆ ਜਾ। ਸੁਣਿਓ ਉਹ ਤਾਰੂ ਚਲਾਕ ਸੀ, ਉਹ ਕੁਛ ਹੀ ਜਾ ਕੇ 2-2.5 ਮੀਲ ਤੇ ਨਿਕਲ ਗਿਆ। ਉਹਨੇ ਜਾ ਕੇ CID ਕਰਤੀ ਵੀ ਜਿੰਨਾ ਲੜਕੀਆਂ ਦੀ ਬਾਬਤ ਮੈਨੂੰ ਭੇਜਿਆ ਸੀ ਉਹ ਮਹਾਰਾਣੀ ਜਿੰਦਾ ਤੇ ਗੋਮਤੀ ਗੋਲੀ ਆ, ਪੱਕਾ ਹੀ ਲਿਖ ਲਓ। ਬਸ ਫਿਰ ਕੀ ਹਿੰਦੁਸਤਾਨ ਦੀ ਪੁਲਿਸ ਸੀ ਜਿਹੜੀ ਨੇਪਾਲ ਦੇ ਜੰਗਲ ਚਲਾ ਦਿਨ ਦਾ ਸਪਾਹ ਹੋ ਗਿਆ, ਇੱਕ ਦਰਖਤ ਡਿੱਗਿਆ ਪਿਆ, ਮਹਾਰਾਣੀ ਜਿੰਦਾ ਤੇ ਗੋਮਤੀ ਗੋਲੀ ਦਰਖਤ ਦੇ ਹੇਠ ਬੈਠੇ, ਦਰਖਤ ਉੱਤੋਂ ਡਿੱਗਿਆ ਵਾ ਥੱਲੇ ਧਰਤੀ ਨਾਲ ਲੱਗਦਾ। ਚਾਰ ਸਵੇਰੇ ਪੁਲਿਸ ਇਨਕੁਆਇਰੀ ਕਰਦੀ ਸੀ ਇਹਨਾਂ ਤੋਂ ਕੀ ਕਰਮ ਤੇ, ਮਹਾਰਾਣੀ ਜਿੰਦਾ ਤੇ ਗੋਮਤੀ ਗੋਲੀ ਜਦੋਂ ਕੀਰਤੀ ਕਰਮ ਤੇ ਚਾਰ ਸਵੇਰੋਂ ਇਨਕੁਆਇਰੀ ਹੁੰਦੀ ਤੁਰੀ ਆਉਂਦੀ ਹੈ ਤੇ ਪ੍ਰਭੂ ਦੇ ਚਰਨਾਂ ਚ ਬੇਨਤੀ ਕੀ ਕਰਦੀਆਂ, ਹੇ ਈਸ਼ਵਰ ਤੂੰ ਪ੍ਰਹਲਾਦ ਨੂੰ ਕੀ ਰੂਪ ਕਰਕੇ ਦਰਸ਼ਨ ਦੇ, ਹੇ ਈਸ਼ਵਰ ਨਾਮਦੇਵ ਦੀ ਗਊ ਜਿੰਦਾ ਕਰਤੀ ਤੂੰ, ਰਾਜੇ ਪਾਲ ਨੂੰ ਛੜਿਆ ਤੂੰ, ਦਰੋਪਤਾ ਦੇ ਤੀਰ ਵਧਾਤੇ, ਮਹਾਰਾਜ ਮੇਰੇ ਤੇ ਕਿਰਪਾ ਕਰ, ਮੈਂ ਪੁੱਤਰ ਨੂੰ ਮਿਲਣ ਜਾ ਰਹੀ, ਮੈਨੂੰ ਮੇਰਾ ਪੁੱਤ ਮਿਲ ਜੇ ਮੈਂ ਜੱਫੀ ਪਾ ਕੇ ਪੁੱਤ ਨੂੰ ਦੂਜੇ ਦਿਨ ਮੇਰੇ ਪ੍ਰਾਣ ਹੋਰ। ਰਾਣੀ ਜਿੰਦਾ ਦੁਖੀਆ ਦੁਖਾਨੇ ਗੇਰ ਲੀ, ਸੀ ਦੁਖਿਆਰੀ ਅਬਲਾ ਬੇਨਤੀ ਗਜਾਰੇ, ਹੋਈ ਰਾਣੀ ਜਿੰਦਾ ਅਬਲਾ ਦੁਖਾਨੇ ਗੇਰ ਲੀ, ਸੀ ਦੁਖਿਆਰੀ ਰਾਣੀ ਬੇਨਤੀ ਗਜਾਰੇ, ਅਵਤਾਰ ਨਹਾਰੇ ਪਿਆਰੇ ਰੱਖ ਲੈ ਲਾਜ ਨਮਾਣੀ ਦੀ, ਲੱਖਾਂ ਔਗਣ ਹਾਰੇ
इस कौम दे पर पुत्र प्यारे गुरु नानक हो गए रख लिया मरदाने कैसी तपे कड़ा है बड़ी लंबी कथा है समा समाप्त जिन्ना चिर बिल्लू ने ते गुरचरण ने कली परम लाया ना राणी ने प्रभु आखण इन्ना चिर नहीं लाया उन्हें तो दो शब्दों ही कहता सारे बहुत सत्कार योग हरमन प्यारे कवि जन जी रुपए बख्शी।